दोस्तों पहला दे समय विच जदों किते कुड़ी ने करो किते जाना हुंदा सी ते घरदियां दे 50 तरले कढ़ने पैंदे सी कि मम्मा मैं फलानी जगह जाना है, मैनू प्लीज़ इजाजत दे दिओ ताकि मैं उत्थे जाया वां। या फिर जे किते जीन पाउण दी गल करनी ते तां घरदियां ने कहना कि साडा समाज सानू अलाउ नहीं करदा कि असीं कुछ इस तरह दे कपड़े पाईए। ते फिर जे गल आई दी स्टडी दी, जिवें जिवें समा बदलता गया उवें उवें औरत पढ़ी लिखी बन गई, सो घर नूं चलाउण वाली ते पूरे जहान नूं चलाउण वाली मुटियार बन गई। सो औरतां हर वर्ग च हर खेत्र च मल्ला मार रही, कुड़ियां किसे पक्खों घट नहीं। सति श्री अकाल जी, सेंट सोल्जर टाइम्स तों मैं हां कोमल, ते अज इन्हां मुटियारां दी गल करन जा रही हां जिन्हां मुटियारां ने अपने एक खेत्र दे विच वक्खरी ही अपनी जित प्राप्त कीती, एक वक्खरी अपनी शान बनाई है। ते आओ गल करान जा रही हां जी अनु शर्मा जी नाल, जिन्हां ने टेबल टैनिस दे विच अपनी एक वक्खरी पहचान, एक वक्खरी छाप छड़ी है। सत श्री अकाल जी मेरे वालों सारियां नूं। मैं जम्मी पली हाँ फिर जलंधर दी, मैं इत्थे ही पैदा हुई हाँ ते इत्थे ही HMV कॉलेज मेरी स्टडी हुई है। ते मैं MCOM MSCIT BEd एंड MBHR हाँ। ये पढ़ाई की बदौल खेल की बदौलत ही है जो भी मैं अज पढ़ी हाँ। मैं शुरू तो खेलना शुरू किया सब जूनियर 1996 उदों भी पंजाब चैंपियन बनती सी। तो इस वेले मैं वूमेन 7 टाइम पंजाब चैंपियन हाँ, 3 टाइम नैशनल मैडलिस्ट हाँ। तो विआह मेरा फिरोजपुर होया है, उत्थे इन-लॉज बड़े चंगे ने। इस वेले मैं वाइस प्रिंसीपल DC मॉडल स्कूल हाँ, जो कि DCM ग्रुप ऑफ स्कूल्स है। तो वो हजे भी मैं इंडिया रिप्रजेंट कर रही हाँ 39 प्लस कैटागरी। तो अज मैं इतने जलंधर में खेलन आई हाँ टेबल टेनिस चैंपियनशिप, जो कि 63वीं चैंपियनशिप है। इतने मैं फिर वूमेन्स में सैमीफाइनल खेल रही हाँ, मैं हूँ ही क्वार्टर फाइनल जीत के आई हाँ। तो मैं ये लगता है कि सारिया धीं भैनों अपने आप को मौका देना चाहिए है कि अगे आके अगे बढ़ के वो खेल च भी अपने आप को पार्टीसपेट करन, जॉब च भी तो फैमिली नूं भी उन्ना ही टाइम दें। क्योंकि जब तक एक औरत नहीं तरक्की करेगी तद तक मैं नहीं लगता कोई परिवार कोई देश भी तरक्की कर सकता है। तो मेरा सारे ही संदेश है धियां भैनों, जिन्ना हो सकता है पढ़ो खेलो वधो तो अगे फैमिली भी अगे लैके जाओ। अरु शर्मा जी गल करिए, थोड़ी लाइफ के जो थोड़ी मैरिज हुई तो घरदियां ने प्रोपर सपोर्ट की, तुसी अपने गेम विच लगातार रुझान बनाई रखो, या कभी किसी ने कहा कि नहीं हुण मैरिज हो गई है फैमिली बदल गई है तो कुछ साडे तरीके नाल चलना शुरू करो? नहीं, शायद ये विच मैं बहुत लकी रही हाँ कि मेरे इन-लॉज ने मैनू हमेशा सपोर्ट ही किया। जदों मैं वह के गई सी चूड़ा पाया सी, ते अगले दिन मैं स्टेडियम रनिंग करन लई मेरे सहुरिया ने भेज दिता सी कि जा खेल। तो जो मेरी डॉटर होने वाली सी, 3rd मंथ मैं प्रैगनेंट सी, उदों भी मैं सीनियर नैशनल गुवाहाटी पंजाब नूं रिप्रजेंट करन गई हाँ। तो मेरे इन-लॉज ने पूरा मेरा साथ दिता है, शायद उही ने मेरे मदर इन लॉ और फादर इन लॉ के जिन्हों की बदौलत मैं इत्थे तक पहुँची हाँ। सो अज के समय में जिथे कुड़ियां पढ़िया लिखिया ने उत्थे इन-लॉज भी पढ़े लिखे ने, उन्होंने पता है कि जे साडे घर दे विचों कोई धी भैण नाम रोशन करती है तो उन्हों का नाम भी उन्ना ही उच्चा होंदा है। सो कभी जिंदगी इदा दी कि किसी ने मोटिवेशन किया हो या कभी किसी ने डीमोटिवेट किया हो कोई इदा दा पल? डीमोटिवेशन उदों होंदी है जो तुसी हार जाते हो ते तुसी मेहनत बड़ी करते हो। बिकॉज मेरी जॉब है 8 आवर्स ही, मैनू वाइस प्रिंसीपल हाँ, मैं पूरा स्कूल देखना होंदा जिथे कि 4000 बच्चे है। इंडिया का टॉप मोस्ट स्कूल है DCM ग्रुप ऑफ स्कूल्स, अनिरुद्ध गुप्ता उन्होंने CEO ने, जो कि बहुत सपोर्टिव ने, खुद ही गेम नूं बड़ा बढ़ावा देंदे ने। फिरोजपुर च 3 स्कूल ने, लुधियाना च 3 ने, लुधियाना ते हिमाचल च भी उन्हीं दी ब्रांचा ने। ते डीमोटिवेशन उदों ही होंदी जो तुसी हारदे हो ते तुसी मेहनत करदे हो। ते मैनू यही लगता है कि शायद ओ मेहनत दी बदौलत सदका ही कि मेरी बच्चा 7 च पढ़ रहा, मैं अज भी अपने तो अद्धी उम्र की कुड़ियों नाल पूरा बराबर का मुकाबला कर रही हाँ। तो अज मैं सैमीफाइनल पहुंची हाँ कि बहुत वड्डी वाली गल है। कहिंदे ने कि जिहड़ी चढ़दी जवानी का जोश हुंदा ना, एक जोश वखरा ही हुंदा है। बंदा कहिंदा है कि चाहे जो मर्जी हो जाए मैं अपनी इसे उम्र विच अपना एक वखरा नाम बनाउणा है, अपना अपने देश का नाम रोशन करना है। कभी तुहाडे मन विच आया कि मैं अपने देश नूं रिप्रजेंट कर रही हाँ इस टेबल टैनिस विच, कभी कोई होर गेम का ख्याल आया? नहीं, एक्चुअली मैं इसी गेम दी हाँ। तो मैं चाहनी हाँ कि मैं इंडिया च, मेरी ख्वाहिश सी कि मरण तो पहला मैं इंडिया की टीशर्ट पानी है तो इंडिया का नाम मैं रोशन करना है। जो भी अज भी मैं ओलंपिक के मैच देखा मेरी अखा च अपने आप आंसू आ जाते हैं कि मैं भी कुछ कर सकती हाँ। बट इंडिया थोड़ा जहा स्पोर्ट्स टू सपोर्ट देनी चाहिए है सारे नूं, बिकॉज अपने को इन्ना टैलेंट है कि तुसी उन्हूं सोच भी नहीं सकते। पर यह कि उन्होंने कुछ मोटिवेशन नहीं है, उन्होंने मोनीटरी कोई हैल्प नहीं मिल रही है। हुण असीं तां चलो अच्छा कमा रहे हैं, सानू बैकअप है, बट जिन्हां नूं बैकअप नहीं है, टैलेंट की कमी नहीं है इंडिया च, बस सपोर्ट की कमी है। तो मैं सारे नूं, जे मेरे तुसी सारे सुन रहे हो तो प्लीज़ तुसी सपोर्ट करो टैलेंट नूं, तो इंडिया आने वाले टाइम च बहुत अगे जा सकता है।
ਇਹ ਸਾਡਾ ਇੰਡੀਆ ਹੀ ਹੈ ਜਿੱਥੇ ਹਰ ਜਗ੍ਹਾ ਹਰ ਖੇਤਰ ਵਿੱਚ ਮਲ ਮਾਰ ਕੇ ਆਉਂਦਾ ਹੈ ਤੇ ਆਪਣੀ ਪੰਜਾਬ ਦੀ ਇੱਕ ਵੱਖਰੀ ਪਹਿਚਾਣ ਵੀ ਬਣਾਉਂਦਾ ਹੈ। ਐਕਚੁਅਲੀ ਉਹੀ ਮੈਂ ਦੱਸ ਰਹੀ ਹਾਂ ਕਿ ਜਦੋਂ ਮੇਰੇ ਇਨ-ਲੋਸ, ਮੈਂ ਉਹੀ ਦੱਸ ਰਹੀ ਹਾਂ, ਮੈਨੂੰ ਕੋਈ ਘਰ ਦੀ ਟੈਨਸ਼ਨ ਨਹੀਂ ਹੈ, ਜਦੋਂ ਮੈਂ 5 ਵਜੇ ਆਪਣੀ ਜੌਬ ਤੋਂ ਵਾਪਸ ਜਾਂਦੀ ਹਾਂ, ਮੈਂ 1 ਘੰਟਾ ਸੌਂਦੀ ਹਾਂ, ਸੋ ਕਿ ਮੈਂ ਬੈਗ ਚੱਕਦੀ ਹਾਂ ਉਹ ਸਟੇਡੀਅਮ ਨੂੰ ਨਿਕਲ ਜਾਂਦੀ ਹਾਂ, ਮੈਂ ਹਸਬੈਂਡ ਔਰ ਮੇਰਾ ਬੱਚਾ। ਤੇ ਮੈਂ ਸਾਰਿਆਂ ਨੂੰ ਹੀ ਕਹਿੰਦੀ ਹਾਂ ਕਿ ਸਾਰੀ ਫੈਮਿਲੀਜ਼ ਨੂੰ ਸਪੋਰਟਿਵ ਹੋਣਾ ਚਾਹੀਦਾ ਹੈ, ਤਾਂ ਹੀ ਅੱਗੇ ਇੰਡੀਆ ਤਰੱਕੀ ਕਰੇਗਾ ਤੇ ਬੱਚੇ ਸ਼ਾਇਦ ਬਾਹਰ ਨਾ ਜਾਣ। ਤੁਸੀਂ ਅੱਜ ਕੱਲ੍ਹ ਟ੍ਰੈਂਡ ਦੇਖ ਰਹੇ ਹੋ, 10ਵੀਂ ਤੋਂ 12ਵੀਂ ਤੋਂ ਬਾਅਦ ਬੱਚਾ ਬਾਹਰ ਜਾ ਰਿਹਾ ਹੈ, ਕੋਈ ਨਹੀਂ ਸੋਚ ਰਿਹਾ 20 ਲੱਖ ਲਾ ਕੇ ਜਾ ਰਿਹਾ ਹੈ। ਜੇ ਉਹ 20 ਲੱਖ ਇੱਥੇ ਇਨਵੈਸਟ ਕਰੇ ਜਾਂ ਕੁਝ ਬਿਜ਼ਨਸ ਚਲਾਵੇ ਤੇ ਉਹ ਕਿੰਨਾ ਤਰੱਕੀ ਕਰ ਸਕਦਾ ਹੈ ਇੰਡੀਆ। ਸ਼ਾਇਦ ਸਾਨੂੰ ਦੂਜੇ ਕੰਟਰੀ ਤੇ ਡਿਪੈਂਡ ਹੀ ਨਾ ਹੋਣਾ ਪਵੇ ਸਾਰੀ ਚੀਜ਼ਾਂ ਲਈ। ਸੋ ਬਹੁਤ ਸੋਹਣੀ ਗੱਲ ਤੇ ਬਹੁਤ ਵਧੀਆ ਮੈਸੇਜ ਵੀ ਹੈ ਦੁਨੀਆ ਦੇ ਲਈ ਕਿ ਤੁਸੀਂ ਆਪਣੇ ਬੱਚਿਆਂ ਨੂੰ ਪੰਜਾਬ ਦੇ ਵਿੱਚ ਰਹਿ ਕੇ ਨਾ ਫਿਊਚਰ ਇੱਥੇ ਹੀ ਬਣਾਵੇ, ਘੱਟੋ ਘੱਟ ਆਪਣੇ ਇੰਡੀਆ ਦੇ ਵਿੱਚ ਰਹੇ, ਆਪਣਾ ਤੇ ਆਪਣੇ ਪਰਿਵਾਰ ਦਾ ਵੀ ਨਾਮ ਰੋਸ਼ਨ ਕਰੇ। ਸੋ ਅਸੀਂ ਮੈਮ ਤੋਂ ਪੁੱਛਾਂਗੇ ਕਿ ਹੁਣ ਤੱਕ ਉਹ ਕਿੰਨੇ ਮੈਚ ਖੇਲ ਚੁੱਕੇ ਨੇ, ਵੈਸੇ ਤਾਂ ਪਹਿਲਾਂ ਦੱਸ ਹੀ ਚੁੱਕੇ ਨੇ ਪਰ ਕਿੱਥੇ ਕਿੱਥੇ ਖੇਡ ਚੁੱਕੇ ਨੇ ਉਹਦੇ ਬਾਰੇ ਪੁੱਛਦੇ ਹਾਂ। ਹਾਂਜੀ, ਮੈਂ ਅੱਜ ਤੱਕ 14 ਵਾਰੀ ਮੈਂ ਨੈਸ਼ਨਲ ਨੂੰ ਪੰਜਾਬ ਨੂੰ ਰਿਪ੍ਰੈਜੈਂਟ ਕਰ ਚੁੱਕੀ ਹਾਂ, 7 ਇੰਟਰ ਯੂਨੀਵਰਸਿਟੀਜ਼ ਖੇਲ ਚੁੱਕੀ ਹਾਂ ਅਤੇ 7 ਟਾਈਮ ਹੀ ਹੈ ਮੈਂ ਪੰਜਾਬ ਨੂੰ ਵੁਮੈਨ ਫੈਸਟੀਵਲ 'ਚ ਪਾਰਟੀਸਪੇਟ ਕੀਤਾ ਹੈ, ਜਿਹਦੇ 'ਚ ਮੇਰਾ 2 ਵਾਰੀ ਸਿਲਵਰ ਮੈਡਲ ਔਰ 1 ਵਾਰੀ ਬ੍ਰੌਂਜ਼ ਮੈਡਲ ਸੀ ਔਰ 7 ਟਾਈਮ ਪੰਜਾਬ ਚੈਂਪੀਅਨ ਹੈ। ਔਰ ਜਿਹੜੇ ਨੈਸ਼ਨਲਸ ਨੇ ਇਹ ਹੈਦਰਾਬਾਦ, ਮੋਹਾਲੀ, ਦੈਨ ਚੰਡੀਗੜ੍ਹ, ਦੈਨ ਭੋਪਾਲ, ਗੁਹਾਟੀ ਮੈਂ 2 ਵਾਰੀ ਗਈ ਹਾਂ ਉੱਥੇ, ਦੈਨ ਰਾਜਸਥਾਨ ਗਏ ਹਾਂ ਅਸੀਂ, ਜੈਪੁਰ ਗਏ ਹਾਂ, ਸ਼੍ਰੀਨਗਰ ਹੁਣੀ ਮੈਂ ਲੇਟੈਸਟ ਖੇਲ ਕੇ ਆਈ ਹਾਂ ਅਤੇ ਪਹਿਲੇ 8 'ਚ ਇੰਡੀਆ ਦੇ ਮੈਂ 39+ ਕੈਟਾਗਰੀ 'ਚ ਮੈਂ ਅਜੇ ਵੀ ਸਟੈਂਡ ਕਰ ਰਹੀ ਹਾਂ। ਮੈਮ, ਹਰ ਗੇਮ ਦੇ ਵਿੱਚ ਇੱਕ ਉਮਰ ਦਾ ਤਕਾਜ਼ਾ ਹੁੰਦਾ ਹੈ ਕਿ ਤੁਸੀਂ ਇੰਨੀ ਉਮਰ ਦੇ ਲੈ ਕੇ ਤੁਸੀਂ ਇਹ 'ਚ ਮਤਲਬ ਸਟੇਟ ਨੂੰ ਪਲੇ ਕਰ ਸਕਦੇ ਹੋ, ਰੀਪ੍ਰਜੈਂਟ ਕਰ ਸਕਦੇ ਹੋ, ਕੁਛ ਇਸ ਤਰ੍ਹਾਂ ਦਾ ਸੀ? ਕਿਹੜੀ ਉਮਰ 'ਚ ਤੁਸੀਂ ਪਹਿਲਾਂ ਮੈਚ ਖੇਲਿਆ? ਮੈਂ ਉਹੀ ਦੱਸ ਰਹੀ ਸੀ, 1996 'ਚ ਮੈਂ ਸਭ ਜੂਨੀਅਰ ਪਹਿਲਾਂ ਮੈਚ ਖੇਲਿਆ ਸੀ, ਇੱਥੇ ਹੀ ਮੈਂ ਸਕੂਲਿੰਗ ਹੋਈ ਹੈ ਮੇਰੀ ਜਲੰਧਰ ਵਿੱਚ ਹੀ। ਮੈਂ ਪਹਿਲਾਂ 9th ਵਿੱਚ ਗੇਮ ਸ਼ੁਰੂ ਕੀਤੀ ਅਤੇ ਸਭ ਜੂਨੀਅਰ ਪਹਿਲਾਂ ਚੈਂਪੀਅਨ ਬਣੀ ਸੀ ਜਿਸ ਸਾਲ ਮੈਂ ਗੇਮ ਸ਼ੁਰੂ ਕੀਤੀ, ਅਤੇ ਉਸੇ ਸਾਲ ਮੈਂ ਪੰਜਾਬ ਨੂੰ ਰਿਪ੍ਰਜੈਂਟ ਕੀਤਾ ਸੀਗਾ, ਭੋਪਾਲ 'ਚ ਨੈਸ਼ਨਲ ਹੋਈਆਂ ਸੀ ਉਦੋਂ, ਅਤੇ ਉਦੋਂ 2nd ਟਾਈਮ ਮੈਂ ਜੂਨੀਅਰ ਨੈਸ਼ਨਲ ਖੇਲੀ ਜਿਹੜਾ ਕਿ ਮਨੀਪੁਰ ਗੁਹਾਟੀ 'ਚ, ਮੈਂ ਫਿਰ ਪੰਜਾਬ ਨੂੰ ਰਿਪ੍ਰਜੈਂਟ ਕੀਤਾ। ਉਸ ਤੋਂ ਬਾਅਦ ਹੈਦਰਾਬਾਦ 'ਚ ਸਾਡੀ ਨੈਸ਼ਨਲ ਗੇਮਸ ਹੋਈਆਂ ਸੀ, ਉੱਥੇ ਵੀ ਸਾਡੀ ਟੀਮ ਨੇ ਕੁਆਟਰ ਤੱਕ ਪਾਰਟੀਸਪੇਟ ਕੀਤਾ, ਅਤੇ ਬੰਗਾਲ, ਮਹਾਰਾਸ਼ਟਰ, ਗੁਜਰਾਤ ਇਹ ਸਾਰੀ ਟੀਮਾਂ ਨੂੰ ਅਸੀਂ ਬੀਟ ਵੀ ਕੀਤਾ ਹੋਇਆ ਹੈ ਆਪਣੇ ਟਾਈਮ 'ਚ। ਸੋ ਸੇਂਟ ਸੋਲ ਦੇ ਟਾਈਮਸ ਦੇ ਵਿੱਚ ਹਮੇਸ਼ਾ ਮੈਂ ਤੁਹਾਡੇ ਰੂਬਰੂ ਉਹ ਖਿਡਾਰੀ ਲੈ ਕੇ ਆਉਂਦੇ ਹਾਂ ਜਿਨ੍ਹਾਂ ਨੇ ਆਪਣੇ ਪੰਜਾਬ ਨੂੰ, ਆਪਣੀ ਸਟੇਟ ਨੂੰ ਰੀਪ੍ਰਜੈਂਟ ਕੀਤਾ, ਆਪਣੇ ਪੰਜਾਬ ਦਾ ਇੱਕ ਵੱਖਰਾ ਨਾਮ ਰੋਸ਼ਨ ਕੀਤਾ, ਆਪਣਾ ਵੀ, ਆਪਣੇ ਟੀਚਰ ਦਾ ਵੀ ਅਤੇ ਆਪਣੇ ਪਰਿਵਾਰ ਦਾ ਵੀ ਇੱਕ ਨਾਮ ਬਣਾਇਆ ਹੈ। ਸੋ ਕੀ ਮੈਸੇਜ ਦੇਣਾ ਚਾਹੁੰਦੇ ਨੇ ਮੈਮ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨੂੰ, ਜ਼ਰੂਰ ਪੁੱਛਾਂਗੀ? ਮੈਂ ਤਾਂ ਬਸ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਕਿਸੇ ਗੇਮ 'ਚ ਜ਼ਰੂਰ ਇਨਵੋਲਵ ਕਰੋ, ਬਿਕੋਜ਼ ਮੇਰੇ ਕੋਲ ਜਿੰਨੇ ਵੀ ਪੇਰੈਂਟਸ ਆਉਂਦੇ ਨੇ ਸਕੂਲ 'ਚ ਮਿਲਣ ਵਾਸਤੇ ਵੀ, ਉਹਨਾਂ ਨੂੰ ਮੈਂ ਇੱਕ ਗੱਲ ਕਹਿੰਦੀ ਹਾਂ, ਤੁਸੀਂ ਇਹਨਾਂ ਨੂੰ ਪੜ੍ਹਾਈ ਦੇ ਨਾਲ ਨਾਲ ਇੱਕ ਗੇਮ 'ਚ ਜ਼ਰੂਰ ਰੱਖੋ, ਕਿਉਂਕਿ ਉਹਦੇ ਨਾਲ ਬੱਚੀ ਦੀ ਜਿਹੜੀ ਐਨਰਜੀ ਹੈ ਉਹ ਚੈਨਲਾਈਜ਼ ਹੋਏਗੀ, ਅਤੇ ਉਹ ਅੱਜ ਕੱਲ੍ਹ ਜਿਵੇਂ ਨਸ਼ੇ 'ਚ ਬੱਚੇ ਡੁੱਬ ਰਹੇ ਨੇ, ਬਿਕੋਜ਼ ਉਹਨਾਂ ਨੂੰ ਪਤਾ ਹੀ ਨਹੀਂ ਹੈ ਸਹੀ ਗਲਤ ਕੀ ਹੈ। ਜਦੋਂ ਉਹ ਬੱਚਾ ਬਿਜ਼ੀ ਹੋਏਗਾ, ਉਹਨੂੰ ਇੱਕ ਇਹ ਪਤਾ ਹੋਏਗਾ ਜੇ ਮੈਂ ਹਾਰ ਗਿਆ ਹੈ ਉਸ ਹਾਰ ਨੂੰ ਮੈਂ ਕਿਵੇਂ ਸਹਿਨ ਕਰਨਾ ਹੈ, ਬਿਕੋਜ਼ ਤੁਸੀਂ ਅੱਜ ਕੱਲ੍ਹ ਸੂਸਾਈਡ ਕਿਉਂ ਵੱਧ ਰਹੀ ਹੈ, ਉਹਨਾਂ ਨੂੰ ਹਾਰ ਦਾ ਮਾਦਾ ਹੀ ਨਹੀਂ ਹੈਗਾ ਬਰਦਾਸ਼ਤ ਕਰਨ ਦਾ, ਜਿਹਨੂੰ ਪਤਾ ਲੱਗ ਗਿਆ ਕਿ ਅੱਜ ਮੈਂ ਹਾਰ ਰਿਹਾ, ਕੱਲ੍ਹ ਮੈਂ ਜਿੱਤਾਂਗਾ ਵੀ। ਔਰ ਜਿੱਤੇ ਇੱਕ ਇਹੋ ਜਿਹੀ ਆਦਤ ਹੈ, ਨਸ਼ਾ ਹੈ, ਜਦੋਂ ਲੱਗ ਗਿਆ ਤਾਂ ਉਹ ਸ਼ਾਇਦ ਕਿਸੇ ਹੋਰ ਨਸ਼ੇ ਵੱਲ ਨਹੀਂ ਜਾਏਗਾ, ਅਤੇ ਯੁਵਾ ਪੀੜ੍ਹੀ ਤਰੱਕੀ ਵੀ ਕਰੇਗੀ। ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਸਾਰੇ ਮਾਂ ਪਿਓ ਨੂੰ ਤੁਸੀਂ ਪੜ੍ਹਾਈ ਦੇ ਨਾਲ ਸਭ ਕੁਝ ਕਰੋ, ਪਰ ਤੁਸੀਂ ਉਹਨੂੰ ਇੱਕ ਗੇਮ 'ਚ ਜ਼ਰੂਰ ਪਾਰਟੀਸਪੇਟ ਕਰਾਓ, ਬੱਚੇ ਦਾ ਫਿਜ਼ੀਕਲ ਜਦ ਤੱਕ ਉਹ ਸਟਰੋਂਗ ਨਹੀਂ ਹੋਏਗਾ ਉਹ ਮੈਂਟਲੀ ਸਟਰੋਂਗ ਨਹੀਂ ਹੋ ਸਕੇਗਾ। ਸਹੀ ਗੱਲ ਹੈ, ਅੱਜ ਦੇ ਸਮੇਂ ਵਿੱਚ ਜਿੱਥੇ ਤੁਸੀਂ ਆਪਣੇ ਬੱਚਿਆਂ ਨੂੰ ਸਕੂਲ ਦੇ ਨਾਲ ਨਾਲ ਗੇਮ ਦੇ ਵਿੱਚ ਵੀ ਇਨਵੋਲਵ ਕਰਦੇ ਹੋ ਅਤੇ ਤੁਹਾਡਾ ਬੱਚਾ ਤਰੱਕੀ ਤਾਂ ਕਰਦਾ ਹੀ ਹੈ, ਨਾਲ ਦੀ ਨਾਲ ਤੁਹਾਡਾ ਵੀ ਨਾਮ ਰੋਸ਼ਨ ਕਰਦਾ ਹੈ, ਪਰ ਇਹ ਚੀਜ਼ਾਂ ਐਵੇਂ ਨਹੀਂ ਹੋ ਜਾਂਦੀਆਂ, ਮਿਹਨਤ ਲੱਗਦੀ ਹੈ, ਮੁਸ਼ਕਤ ਲੱਗਦੀ ਹੈ, ਅਤੇ ਫਿਰ ਜਾ ਕੇ ਤੁਸੀਂ ਕਿਤੇ ਮੁਕਾਮ 'ਤੇ ਪਹੁੰਚਦੇ ਹੋ ਅਤੇ ਕੋਈ ਨਾ ਕੋਈ ਮੁਕਾਮ ਹਾਸਿਲ ਕਰਦੇ ਹੋ। ਵੈਸੇ ਤਾਂ ਮੈਮ ਨੇ ਆਪਣੇ ਬਾਰੇ ਸਾਰਾ ਕੁਝ ਦੱਸ ਹੀ ਦਿੱਤਾ, ਬਟ ਫਿਰ ਵੀ ਜਾਂਦੇ ਜਾਂਦੇ ਜ਼ਰੂਰ ਪੁੱਛਾਂਗੇ ਕਿ ਮੈਮ ਦਾ ਏਮ ਕੀ ਹੈ? ਮੇਰਾ ਏਮ ਹੈ ਜੀ, ਹੁਣ ਆਉਣ ਵਾਲੀਆਂ ਜਿਹੜੀਆਂ ਵੈਟਰਨ ਨੈਸ਼ਨਲ ਨੇ ਇਸੀ ਸਾਲ 'ਚ, ਉਹਦੇ 'ਚ ਮੈਂ ਇੰਡੀਆ ਚੈਂਪੀਅਨ ਬਣਨਾ ਅਤੇ ਇੰਡੀਆ ਨੂੰ ਰਿਪ੍ਰਜੈਂਟ ਕਰਨਾ ਹੈ। ਇੱਕ ਵਾਰੀ ਲਾਈਫ 'ਚ ਮੈਂ ਇੰਡੀਆ ਲਈ ਮੈਡਲ ਜ਼ਰੂਰ ਲੈ ਕੇ ਆਉਣਾ ਚਾਹੁੰਦੀ ਹਾਂ, ਬਾਹਰ ਜਾ ਕੇ ਰਿਪ੍ਰਜੈਂਟ ਕਰਨਾ ਚਾਹੁੰਦੀ ਹਾਂ ਕਿ ਇੰਡੀਆ ਦਾ ਨਾਮ ਹਰ ਜਗ੍ਹਾ 'ਤੇ ਹੋਵੇ। ਅਤੇ ਹੁਣ ਪੜ੍ਹਾਈ 'ਚ ਵੀ ਮੈਂ ਹਰ ਸਾਲ ਕੁਛ ਨਾ ਕੁਛ ਨਵਾਂ ਕਰਦੀ ਹਾਂ, ਅਤੇ ਹੁਣ ਮੈਂ PhD ਸ਼ੁਰੂ ਕਰ ਰਹੀ ਹਾਂ, ਪੜ੍ਹਾਂਗੀ ਵੀ, ਔਰ ਇਸ ਸਾਲ ਮੈਂ ਮੈਡਲ, ਮੇਰਾ ਪੂਰਾ ਟਾਰਗੇਟ ਹੈ ਕਿ ਮੈਂ ਲੈ ਕੇ ਆਉਣਾ ਹੀ ਆਉਣਾ। ਸੋ ਨਾਲ ਦੀ ਨਾਲ ਪੜ੍ਹਾਈ ਅਤੇ ਨਾਲ ਦੀ ਨਾਲ ਇੱਕ ਵੱਖਰੀ ਗੇਮ ਅਤੇ ਇੱਕ ਵੱਖਰਾ ਨਾਮ, ਇੱਕ ਵੱਖਰੀ ਪਹਿਚਾਣ ਬਣਾਉਣ ਲਈ ਹਰ ਕੋਈ ਸੋਸ਼ਲ ਮੀਡੀਆ 'ਤੇ ਜੁੜਿਆ ਹੋਇਆ ਹੈ, ਪਰ ਜੋ ਮਿਹਨਤ ਕਰਦਾ ਹੈ ਅੱਗੇ ਉਹੀ ਆਉਂਦਾ ਹੈ। ਕਹਿੰਦੇ ਨੇ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸੋ ਜਿੰਨਾ ਤੁਸੀਂ ਡਾਊਨ ਟੂ ਅਰਥ ਰਹੋਗੇ ਓਨਾ ਹੀ ਤੁਸੀਂ ਉੱਪਰ ਵੀ ਜਾਓਗੇ। ਸੋ ਬਣੇ ਰਹੋ ਜੀ ਸੇਂਟ ਸੋਲ ਦੇ ਟਾਈਮ ਦੇ ਵਿੱਚ, ਕੈਮਰਾਮੈਨ ਵਿਨੋਦ ਦੇ ਨਾਲ ਕੋਮਲ।